हाँ जी, सत श्री अकाल जी सारिआं नूं। होप सो सारे जणे वधिया होवोंगे। स्वागत है तुहाडा अपने यूट्यूब चैनल ते। अज दी वीडियो दे विच बहुत दिनां बाद वीडियो लैके आए हाँ, क्योंकि तीआं दे फंक्शन ही इन्ने ज़्यादा सीगे भी उधर आपां बिजी हो गए, टीका वो सैलीब्रेट करन लग गए, तो फिर हुण जाके फ्री होए हाँ, बिल्कुल माइंड भी फ्री होया गा। स्टिचिंग जिहड़ी कीती हुई है सूटां दी अलग अलग तरीके नाल, डिफरेंट डिफरेंट तरीके नाल डिजाइनिंग की हुई आ। तो कई बार होंगे गा भी यार डिजाइनिंग दिखा दो, तो आलमोस्ट मेरी यूट्यूब से इंस्टाग्राम से होंगी है भाई डिजाइनिंग, मैं पा दिनी हूँ उ सूट है ना जिन्ना भी होंगे गा। बाकी सारा मैं रेगूलर थोड़ू तो जी भी चीज़ दसदी हूँ, मैं इतने आई डी भी मैनशन कर दूँगा जाब की, मनप्रीत कौर सीवी वाली, जिथे मैं सारे सूटों के डिजाइन पानी हाँ। तो स्टिचिंग वाले सूट काफ़ी आप स्टिच कर चुके हैं वधिया वधिया डिजाइना के नाल, ठीक है। तो वो मैं अज तुहानू दिखाउणे आ भी जे किसी कोल बई बरनाले एरिए चो चाहे किसी चो भी तुसीं कल्ली स्टिचिंग भी सानू दे सकदे हो भी प्रिंटड सूट आपां किद्दां डिजाइन करके स्टिच किया होयागा, ठीक है। प्लाजो भी किए हुए ने स्टिच, तो प्रिंटड कमीजा के नाल सलवारां ते वर्क करके भी किया होया स्टिच। तो वो सारी जिहड़ी चीज़ आ वो मैं अज तुहानू दिखा देनी आ, इन्ने च तुहानू पता लग जूगा सारा। कि पहला मैं तुहानू सूट दिखा चुकी सी, आह वाले सूट आ जिहड़े अपने सारे सेल हो चुके ने, ये खत्म हो चुकिया गा अपने कोल मटीरियल। तो एक सूट जिहड़ा मैं पीवीएफ सलून दी तीयां ते पा के गई सी, वह सूट सदाबहार आ बई, कदे खत्म नहीं हुंदा, ना ही आउट ऑफ स्टॉक होवे, क्यों क्योंकि उहनूं तुसीं किसी भी कलर के उत्ते कस्टमाइज करवा सकदे हो। एनी कलर ते उहदे काफ़ी सारे ऑर्डर आए हुए आ, क्योंकि प्राइस भी बिल्कुल जेन्युइन आ, उहदा प्राइस इहदा भी जेन्युइन आ, इहदा उहदे नालों थोड़े जिहे प्राइस का फर्क आ। वह क्यों फर्क आ, क्योंकि जिहड़ा ये वाला गा ये कपड़ा प्योर करेब दा गा, वो कपड़ा जॉर्जेट का आ गया, ये प्योर करेब का आ गया, एक वो तो मशीन वर्क आ गया, ये तो आरी वर्क आ गया सारा, ठीक है। ये प्योर करेब का कपड़ा तो प्योर ऑरगैनजा का दुपट्टा, जोड़ा वो सूट आ वो प्योर जॉर्जेट का गा, तो भी प्योर ऑरगैनजा दुपट्टा गा। जिमें आह वाला सूट है है ना, जे थोड़े को प्रिंटड सूट आता तुम अपने को एवें स्टिचिंग करा सकते हो। आ लेस आ जी आप आपदे को ही लाने होंने, ये डिजाइन आप तैयार किया गा, कफा लिया बाहवा ते नाल सलवार आ जिहड़ी एवें तैयार की है, बल पा के मूहरे मूहरी दे, ठीक है। तो चुन्नी ते भी आपां लेस लगाई है नाल। जे तुहाडे कोल कोई भी प्रिंटड सूट हुंदा गा तां तुसीं साडे तों एवें दी स्टिचिंग करवा सकते हो। तो नैक्सट तुसीं देख सकते हो भी इह प्रिंटड कमीज़ सीगा उहनां दा, ते उह नाल कुड़ी है ना आपदा ही आ उहनां दा फैब्रिक सारा, उहनां ने अपने तों स्टिचिंग करवाई आ, ते नाल उहने प्लाजो आ जिहड़ा इह डिजाइन कीता गा आपां, ठीक है। तुसीं देख सकते हो भी बहुत ज़्यादा सोहना डिजाइन होया भी पेंटेक्स पा के बिच मोती मड़ के, ठीक है। तो तुसीं भी इदां दा डिजाइन है जिहड़ा ये तैयार करवा सकते हो अपने प्रिंटड सूट ते, इदां कस्टमाइज करवा सकते हो। स्टिचिंग अवेलेबल हैगी अपने कोल, ठीक है। कई बार हुंदा भी आपां कल्ले सूट तैयार करते हैं, नहीं आपां स्टिचिंग भी करते हैं, किसी भी तरह की स्टिचिंग तुसीं अपने कोलों करवा सकते हो जी लिबास खास तो। हाँ जी, तो जिमें आ वाला भी सूट, ठीक है, कलाइंट अपना दे के गया सीगा, तो जिमें अपने कोल कई बार सूट हुंदा, ठीक है, प्रिंटड कमीज़ हुंदी है नाल प्लेन सलवार, तो आपां सलवार दे उत्ते आ वर्क करवाया गा, ठीक है, सलवार दे उपर आ वर्क करवाया आपां, ते बाहां ते इदां लेस लगा के जॉइंटर कढ के, ते नैक ते भी इदां लेस लगा के आपां इहनू जिहड़ा हैगा डिजाइन कीता गा। तो तुसीं भी जे तुहाडे कोल प्रिंटड कमीज़ आ बाई प्लेन सलवार आ नाल, तो तुसीं साडे कोलों इदां दे डिजाइन आ जिहड़े उह कस्टमाइज़ करवा सकते हो, बहुत ज़्यादा सोहना तैयार होया होया गा। हाँ जी भाई, एक पा तैयार किया गा, ठीक है, ये भी आप सलवार के नाल वर्क करवाया गा, देख सकते हो तुसीं बहुत ज़्यादा सोहना वर्क किया गा, तो नाल आप लेस वगैरह लगा के बटन वगैरह लगा के बहुत ज़्यादा सोहने तरीके नाल इहनू तैयार करता। तो तुसीं भी इदा अपना सूट अपने कोलों स्टिच करवा सकते हो। हाँ जी, नैक्सट सूट है जिहड़ा ये कॉटन का गा जी, ये उपर आप पेंटेक्स पा के लेस भी आप ही लगाई आ, ठीक है, डिजाइन आपका गा, कलाइंट अपने कोल कल्ला फैब्रिक लेके आए थे, बहुत ज़्यादा सोहना नैक डिजाइन, ठीक है। तो ये आप दुपट्टा भी डाई करवा के उत्ते बहुत ज़्यादा सोहनी लेस आ जिहड़ी वो लगा के तैयार किया गा। तुसीं अपने प्रिंटड सूट नूं इदां बहुत सोहने तरीके नाल तैयार करवा सकते हो, ठीक है जी। विजिट कर सकते हो लिबास खास हंडियाया रोड बरनाला ओम सिटी शॉप नंबर 5, ठीक। हाँ जी, तो नैक्सट सूट है जोड़ा वो आप तैयार किया गा, ठीक है, ये जॉइंटर पा के तुम अपना भी डिजाइन सानू वट्सअप से भेज सकते हो, मतलब वट्सअप से नहीं, हूँ स्टिचिंग कराने वास्ते लोकल तो ही आ सकते हो ना बरनाले एरिए चो नेड़े तेड़े चो, त
ਤਾਂ ਤੁਸੀਂ ਆਪਣਾ ਵੀ ਮਤਲਬ ਕਿ ਡਿਜ਼ਾਈਨ ਦਿਖਾ ਕੇ ਕਿਸੇ ਵੀ ਤਰ੍ਹਾਂ ਦੀ ਕਿਵੇਂ ਵੀ ਡਿਜ਼ਾਈਨ ਦੇ ਵਿੱਚ ਸਟਿਚਿੰਗ ਆਪਣੇ ਤੋਂ ਕਰਵਾ ਸਕਦੇ ਹੋ। ਜਿਵੇਂ ਇੱਥੇ ਕੀ ਆ, ਲੇਸਿਸ ਵਗੈਰਾ ਆਪਾਂ ਆਪਣੀਆਂ ਯੂਜ਼ ਕੀਤੀਆਂ ਨੇ, ਪਰ ਡਿਜ਼ਾਈਨ ਆਪਾਂ ਨੂੰ ਕਲਾਇੰਟ ਨੇ ਦਿੱਤਾ ਸੀ, ਤਾਂ ਉਹ ਆਪਾਂ ਸੂਟ ਆ ਜਿਹੜਾ ਇਹ ਤਿਆਰ ਕਰ ਦਿੱਤਾ ਗਾ। ਹਾਂਜੀ, ਨੈਕਸਟ ਆ ਵੀ ਜਿਹੜਾ ਹੈਗਾ ਗਾ ਫੈਬਰਿਕ ਕਲਾਇੰਟ ਹੀ ਦੇ ਕੇ ਗਿਆ ਸੀ, ਅਤੇ ਉਹਨਾਂ ਦੀ ਚੋਇਸ ਅਕੋਰਡਿੰਗ ਹੀ ਆਪਾਂ ਜਿਹੜੀ ਆ ਡਰੈੱਸ ਆ ਉਹ ਰੈਡੀ ਕੀਤੀ ਆ। ਤਾਂ ਆਪਾਂ ਇੱਦਾਂ ਇਕੱਲੀ ਫਰੋਕ ਵੀ ਰੈਡੀ ਕਰਵਾ ਸਕਦੇ ਹਾਂ, ਠੀਕ ਹੈ ਜੀ। ਇਹ ਆਪਣੇ ਕੋਲੋਂ ਕੋਈ ਪ੍ਰਿੰਟ ਨਹੀਂ ਮਿਲੂਗਾ ਜੀ, ਜਿੰਨੇ ਵੀ ਮੈਂ ਸੂਟ ਦਿਖਾਏ ਆ, ਠੀਕ ਹੈ। ਇਹ ਕਲਾਇੰਟ ਦੇ ਆ ਉਹਦੇ ਪ੍ਰਿੰਟ ਆ, ਆਪਾਂ ਜਸਟ ਇਹਨਾਂ ਦੀ ਸਟਿਚਿੰਗ ਕੀਤੀ ਹੈ, ਠੀਕ ਹੈ ਜੀ। ਹਾਂਜੀ, ਤਾਂ ਇੱਕ ਸੂਟ ਇਹ ਵੀ ਆਪਣੇ ਕੋਲ ਕਲਾਇੰਟ ਹੀ ਫੜਾ ਕੇ ਗਏ ਸੀਗੇ। ਇਹਦੇ ਨਾਲ ਆਪਾਂ ਬਹੁਤ ਜ਼ਿਆਦਾ ਸੋਹਣੇ ਪੌਂਚੇ ਜਿਹੜੇ ਹੈਗੇ ਆ ਉਹਨਾਂ ਦੀ ਚੁਆਇਸ ਸੀ ਵੀ ਇੱਦਾਂ ਦੇ ਤਿਆਰ ਹੋਣ, ਅਤੇ ਲੇਸ ਆ ਜਿਹੜੀ ਆਪਾਂ ਲਗਾਤੀ ਆ ਘੇਰੇ 'ਤੇ, ਠੀਕ ਹੈ, ਬਾਹਾਂ 'ਤੇ ਅਤੇ ਨੈੱਕ 'ਤੇ। ਬਹੁਤ ਜ਼ਿਆਦਾ ਸੋਹਣਾ ਤਿਆਰ ਕੀਤਾ ਹੋਇਆ ਸੂਟ, ਤਾਂ ਇਹ ਆਪਣਾ ਪ੍ਰਿੰਟਡ ਸੂਟ ਦੇ ਕੇ ਗਏ ਸੀ। ਤਾਂ ਇਹਨੂੰ ਆਪਾਂ ਇੱਦਾਂ ਲੇਸਿਸ ਨਾਲ ਆ ਜਿਹੜਾ ਉਹ ਬਹੁਤ ਜ਼ਿਆਦਾ ਸੋਹਣੇ ਤਰੀਕੇ ਨਾਲ ਤਿਆਰ ਕਰਤਾ, ਤਾਂ ਤੁਸੀਂ ਵੀ ਆਪਣੇ ਪ੍ਰਿੰਟਡ ਸੂਟ ਇੱਦਾਂ ਤਿਆਰ ਕਰਵਾ ਸਕਦੇ ਹੋ ਜੀ। ਹਾਂਜੀ, ਤਾਂ ਜਿਹੜੇ ਇਹ ਵਾਲੇ ਸੂਟ ਸੀਗੇ, ਠੀਕ ਆ, ਇਹ ਆਪਣੇ ਅੱਜ ਕਲਾਇੰਟ ਆਪਣੇ ਕੋਲੋਂ ਫੜ ਕੇ ਲੈ ਜਾਣਗੇ। ਇਹ ਹੋ ਗਏ ਕੰਪਲੀਟ ਸੂਟ, ਅਤੇ ਤੁਸੀਂ ਵੀ ਇੱਦਾਂ ਮਤਲਬ ਜੇ ਤੁਹਾਡੇ ਕੋਲ ਕੋਈ ਪ੍ਰਿੰਟਡ ਸੂਟ ਆ, ਇਕੱਲੀ ਸਟਿਚਿੰਗ ਕਰਵਾਉਣੀ ਆ, ਤਾਂ ਇਕੱਲੀ ਸਟਿਚਿੰਗ ਆਪਾਂ ਕਰਦੇ ਹਾਂ ਕਰਵਾ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਮਤਲਬ ਲੇਸ ਆਪਦੀ ਦੇ ਕੇ ਜਾਣੀ ਆ, ਉਹ ਤੁਹਾਡੀ ਚੁਆਇਸ ਆ, ਹੈ ਨਾ, ਵੀ ਤੁਸੀਂ ਆਪਣੀ ਲੇਸ ਦੇ ਕੇ ਜਾਣੀ ਆ। ਜੇ ਮੇਰੇ ਕੋਲੋਂ ਲੇਸ ਲਗਵਾਉਣੀ ਆ, ਉਹ ਵੀ ਤੁਹਾਡੀ ਚੁਆਇਸ ਆ, ਵੀ ਮੇਰੇ ਕੋਲ ਸਾਰੀਆਂ ਲੇਸਿਸ ਹੁੰਦੀਆਂ, ਮੈਂ ਆਪਦੇ ਅਕੋਰਡਿੰਗ ਡਿਜ਼ਾਈਨ ਕਰਕੇ ਉੱਦਾਂ ਦੀਆਂ ਲੇਸਿਸ ਲਗਾ ਦਿੰਦੀ ਹੁੰਦੀ ਹਾਂ ਸੂਟਸ 'ਤੇ। ਬਟ ਜੇ ਤੁਸੀਂ ਆਪਣੀਆਂ ਲੇਸਿਸ ਲੈ ਕੇ ਆਉਣੇ ਹੋ ਵੀ ਆਹ ਲੇਸਾਂ ਨਾਲ ਡਿਜ਼ਾਈਨ ਕਰ ਦਿਉ, ਤਾਂ ਆਪਾਂ ਉਹ ਲੇਸਾਂ ਨਾਲ ਵੀ ਡਿਜ਼ਾਈਨ ਕਰ ਦਾਂਗੇ। ਜੇ ਕਈ ਵਾਰ ਤੁਸੀਂ ਐਵੇਂ ਆ ਵੀ ਇਕੱਲਾ ਫੈਬਰਿਕ ਲਿਆਉਣੇ ਹੋ, ਹੈ ਨਾ, ਵੀ ਇਕੱਲਾ ਕੱਪੜਾ ਤੁਹਾਡੇ ਕੋਲ, ਉਹ 'ਤੇ ਤੁਸੀਂ ਵਰਕ ਕਰਵਾਉਣਾ ਗਾ, ਵਰਕ ਦੀ ਫੋਟੋ ਦਿਖਾ ਸਕਦੇ ਹੋ ਤੁਸੀਂ ਵੀ ਅਸੀਂ ਐਵੇਂ ਦਾ ਵਰਕ ਕਰਾਉਣਾ, ਆਪਾਂ ਇਕੱਲਾ ਵਰਕ ਕਰਕੇ ਵੀ ਦੇ ਸਕਦੇ ਹਾਂ ਤੁਹਾਨੂੰ, ਡਿਜ਼ਾਈਨ ਕਰਕੇ ਵੀ ਦੇ ਸਕਦੇ ਹਾਂ ਤੁਹਾਨੂੰ, ਠੀਕ ਹੈ। ਤਾਂ ਸਾਰੀ ਜਿਹੜੀ ਹੈਗੀ ਆ ਚੀਜ਼ ਆਪਾਂ ਕਰਕੇ ਦਿੰਦੇ ਹਾਂ। ਬਾਕੀ ਜਿਹੜੇ ਮੇਰੇ ਸੂਟ ਵੀਅਰ ਕੀਤੇ ਹੁੰਦੇ ਆ, ਕੋਈ ਵੀ ਪਲੇਨ ਸੂਟ ਹੁੰਦੇ ਆ, ਠੀਕ ਆ, ਉਹ ਤਾਂ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਬਾਕੀ ਰਹੀ ਗੱਲ ਇਹ ਸਾਰੇ ਸੂਟਾਂ ਦੀ, ਹੁਣ ਇਹ ਸਾਰੀਆਂ ਤੁਸੀਂ ਮੈਨੂੰ ਵਟਸਐਪ 'ਤੇ ਕੋਈ ਫੋਟੋ ਨਾ ਭੇਜਿਓ ਵੀ ਦੀਦੀ ਵੀ ਜੇ ਅਸੀਂ ਆਪ ਸੂਟ ਰੈਡੀ ਕਰਾਉਣਾ ਹੋਵੇ, ਕਿਉਂਕਿ ਪਤਾ ਕੀ ਆ, ਇਹ ਕਲਾਇੰਟ ਦੇ ਨੇ ਸਾਰੇ ਜਿੰਨੇ ਵੀ ਪ੍ਰਿੰਟ ਨੇ, ਆਪਣਾ ਪ੍ਰਿੰਟ ਇਹਦੇ ਵਿੱਚ ਕੋਈ ਨਹੀਂ ਹੈਗਾ, ਇਹ ਕਲਾਇੰਟ ਦੇ ਪ੍ਰਿੰਟ ਨੇ, ਆਪਾਂ ਜਸਟ ਇਹ 'ਤੇ ਵਰਕ ਕਰਵਾਇਆ ਗਾ, ਠੀਕ ਆ, ਅਤੇ ਸਟਿਚਿੰਗ ਕੀਤੀ ਆ ਆਪਾਂ ਇਹ ਵਾਲੇ ਸੂਟਾਂ ਦੀ, ਸਟਿਚਿੰਗ ਦੇ ਸਟਾਈਲ ਦਿਖਾਏ ਆ ਮੈਂ ਤੁਹਾਨੂੰ ਵੀ ਆਪਾਂ ਇੱਦਾਂ ਲੇਸਿਸ ਲਗਾ ਕੇ ਤਿਆਰ ਕੀਤੇ ਆ। ਤਾਂ ਜੇ ਤੁਸੀਂ ਕੋਈ ਵੀ ਸ਼ਰਾਰਾ ਬਣਾਉਣਾ ਗਾ, ਚਾਹੇ ਗਰਾਰਾ ਬਣਾਉਣਾ ਗਾ, ਚਾਹੇ ਸਕਰਟ ਬਣਾਉਣੀ ਆ, ਠੀਕ ਹੈ, ਸਲਵਾਰ ਪਲਾਜੋ ਪੈਂਟ ਪਲਾਜੋ, ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਆਪਣੇ ਕੋਲੋਂ ਤੁਸੀਂ ਕਰਵਾ ਸਕਦੇ ਹੋ, ਕਿਉਂਕਿ ਮੂਹਰੇ ਵਿਆਹਾਂ ਦੇ ਸੀਜ਼ਨ ਆ ਗਏ, ਸਟਿਚਿੰਗ ਹੋਣ 'ਤੇ ਵੀ ਟਾਈਮ ਲੱਗਦਾ ਗਾ। ਤਾਂ ਸੂਟ ਨੇ ਜਿਹੜੇ ਉਹ ਆਪਦੇ ਮਤਲਬ ਪਹਿਲਾਂ ਤੋਂ ਹੀ ਤੁਸੀਂ ਦੇਣੇ ਸਟਾਰਟ ਕਰੋਗੇ, ਫਿਰ ਟਾਈਮ 'ਤੇ ਜਾ ਕੇ ਸਟਿਚਿੰਗ ਹੁੰਦੀ ਆ, ਨਹੀਂ ਤਾਂ ਸਟਿਚਿੰਗ 'ਤੇ ਵੀ ਕਾਫੀ ਦਿਨ ਲੱਗ ਜਾਂਦੇ ਨੇ, ਕਿਉਂਕਿ ਆਪਣੇ ਕੋਲ ਕੰਮ ਸਟਿਚਿੰਗ ਦਾ ਬਹੁਤ ਜ਼ਿਆਦਾ ਹੁੰਦਾ ਗਾ। ਤਾਂ ਕਰਕੇ ਜਿਨ੍ਹਾਂ ਨੇ ਵੀ ਕੋਈ ਸਟਿਚਿੰਗ ਵਾਸਤੇ ਸੂਟ ਦੇ ਕੇ ਜਾਣੇ ਹੋਏ ਤਾਂ ਆਪਦੇ ਟਾਈਮ ਨਾਲ ਦੇ ਕੇ ਜਾਇਓ। ਬਾਕੀ ਦੁਪੱਟਾ ਵਗੈਰਾ ਵੀ ਆਪਾਂ ਡਾਈ ਕਰਵਾ ਦਿੰਦੇ ਹੁੰਦੇ ਹਾਂ ਜੀ, ਉਹ 'ਤੇ ਲੇਸ ਵਗੈਰਾ ਲਗਵਾਉਣੀ ਹੁੰਦੀ ਆ ਉਹ ਵੀ ਲਗਾ ਦਿੰਦੇ ਹਾਂ, ਠੀਕ ਆ। ਕਿਸੇ ਵੀ ਤਰ੍ਹਾਂ ਦਾ ਦੁਪੱਟਾ ਆਪਾਂ ਤਿਆਰ ਕਰਵਾ ਸਕਦੇ ਹਾਂ, ਦੁਪੱਟੇ ਵੀ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਮੇਰੇ ਕੋਲ ਦੁਪੱਟੇ ਹੁੰਦੇ ਆ, ਪਿਓਰ ਔਰਗੈਂਜ਼ਾ ਹੋ ਗਿਆ, ਠੀਕ ਹੈ, ਅਤੇ ਕੋਟਾ ਡੋਰੀਆ ਹੋ ਗਿਆ, ਪਿਓਰ ਦਾ ਹੋ ਗਿਆ, ਨੈੱਟ ਦਾ ਹੋ ਗਿਆ, ਸਾਰੇ ਦੁਪੱਟੇ ਨੇ ਜਿਹੜੇ ਉਹ ਆਪਣੇ ਕੋਲ ਹੁੰਦੇ ਨੇ, ਆਪਣੇ ਕੋਲੋਂ ਤੁਸੀਂ ਇਕੱਲੇ ਸਿੰਗਲ ਦੁਪੱਟੇ ਡਾਈ ਵੀ ਕਰਵਾ ਸਕਦੇ ਹੋ, ਦੁਪੱਟੇ ਲੈ ਵੀ ਸਕਦੇ ਹੋ, ਠੀਕ ਹੈ। ਬਾਕੀ ਜਿਵੇਂ ਜਿਵੇਂ ਸੂਟ ਆ ਜਿਹੜੇ ਉਹ ਬਣੀ ਜਾਣਗੇ ਆਪਾਂ ਤੁਹਾਨੂੰ ਦਿਖਾਈ ਜਾਵਾਂਗੇ। ਜਿਵੇਂ ਇੱਕ ਸੂਟ ਸੀਗਾ ਜਿਹੜਾ, ਹੁਣ ਮੈਂ ਦੋ ਨਵੇਂ ਡਿਜ਼ਾਈਨ ਤਿਆਰ ਕੀਤੇ ਆ, ਠੀਕ ਆ, ਇੱਕ ਬਲੈਕ ਸੂਟ ਤਿਆਰ ਕੀਤਾ ਗਾ ਡਿਜ਼ਾਈਨ ਹੈ ਜਿਹੜਾ ਨਵਾਂ, ਅਤੇ ਇੱਕ ਤਿਆਰ ਕੀਤਾ ਸੀ ਜਿਹੜਾ PVF ਸਲੂਨ ਦੀ ਧੀਆਂ ਦੇ ਫੰਕਸ਼ਨ 'ਤੇ ਪਾ ਕੇ ਗਏ ਸੀਗੇ ਆਪਾਂ, ਉਹ ਸੀਗਾ ਸੀ ਗ੍ਰੀਨ ਜਾਂ ਨਾਲ ਰਸਟ ਔਰੇਂਜ ਕਲਰ ਦਾ ਦੁਪੱਟਾ ਸੀਗਾ। ਪ੍ਰਾਈਜ਼ ਦੋਨਾਂ ਦੇ ਬੜੇ ਜੈਨੂਨ ਜੇ ਪ੍ਰਾਈਜ਼ ਆ। ਜਿਹੜਾ ਬਲੈਕ ਸੂਟ ਆ ਉਹ ਪਿਓਰ ਕਰੇਪ 'ਤੇ ਬਣਿਆ ਹੋਇਆ ਗਾ, ਜਿਹੜਾ ਉਹ ਸੂਟ ਆ ਦੂਸਰਾ ਗ੍ਰੀਨ ਵਾਲਾ ਉਹ ਪਿਓਰ ਜੋਰਜਟ 'ਤੇ ਬਣਿਆ ਹੋਇਆ ਗਾ। ਦੁਪੱਟੇ 'ਤੇ ਵਰਕ ਦੂਜੇ ਸੂਟ 'ਤੇ ਦੁਪੱਟੇ 'ਤੇ ਵਰਕ ਆ, ਜਿਹੜਾ ਬਲੈਕ ਸੂਟ ਆ ਉਹ 'ਤੇ ਡਬਲ ਲੇਸਾਂ ਲੱਗੀਆਂ ਹੋਈਆਂ ਨੇ, ਜਿਹੜਾ ਬਲੈਕ ਸੂਟ ਆ ਉਹ 'ਤੇ ਆਰੀ ਵਰਕ ਆ, ਦੂਸਰੇ 'ਤੇ ਮਸ਼ੀਨ ਵਰਕ ਆ, ਠੀਕ ਹੈ ਜੀ। ਤਾਂ ਬਲੈਕ ਸੂਟ ਤੁਹਾਨੂੰ ਦੱਸਿਆ ਪਿਓਰ ਕਰੇਪ ਕਰਕੇ ਦੀ ਥੋੜ੍ਹੀ ਜਿਹੀ ਕੋਸਟ ਉਹਦੇ ਨਾਲੋਂ ਵੱਧ ਆ, ਉਹਦੀ ਕੋਸਟ ਆ ਬਿਲਕੁਲ ਜੈਨੂਅਨ ਆ, ਠੀਕ ਆ। ਤਾਂ ਤੁਸੀਂ ਉਹ ਵੀ ਜਿਹੜੇ ਸੂਟ ਹੈਗੇ ਆ ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ। ਬਾਕੀ ਇੰਸਟਾਗ੍ਰਾਮ ID ਮੈਂ ਨੀਚੇ ਮੈਂਸ਼ਨ ਕਰ ਦੂੰਗੀ, ਤਾਂ ਤੁਸੀਂ ਉਹ 'ਤੇ ਮੈਨੂੰ ਫੋਟੋ ਭੇਜ ਸਕਦੇ ਹੋ।
ਇੰਸਟਾਗ੍ਰਾਮ ਆਈਡੀ ਕੀ ਹੈ ਮੈਂ ਤਾਂ ਕਹਿਣੀ ਹੁੰਦੀ ਹਾਂ। ਕਈ ਵਾਰ ਕਲਾਇੰਟ ਨੇ ਨਾ ਡਿਜ਼ਾਇਨ ਕਰਵਾਉਣੇ ਹੁੰਦੇ ਆ ਸੂਟ, ਵੀ ਮੈਮ ਅਸੀਂ ਆਹ ਸੂਟ ਡਿਜ਼ਾਇਨ ਕਰਾਉਣਾ ਗਾ, ਆਹ ਵਾਲਾ ਸੂਟ ਡਿਜ਼ਾਇਨ ਕਰਵਾਉਣਾ ਗਾ, ਤਾਂ ਉਹ ਹਮੇਸ਼ਾ ਮੈਨੂੰ ਐਵੇਂ ਹੁੰਦਾ ਵੀ ਠੀਕ ਹੈ ਯਾਰ ਆਪਾਂ ਸੂਟ ਡਿਜ਼ਾਇਨ ਕਰਵਾਉਣਾ ਗਾ, ਬਟ ਤੁਸੀਂ ਡਿਜ਼ਾਇਨ ਪਹਿਲਾਂ ਇੰਸਟਾਗ੍ਰਾਮ 'ਤੇ ਦੇਖ ਲਿਆ ਕਰੋ, ਫਿਰ ਤੁਸੀਂ ਉੱਥੋਂ ਜਿਹੜਾ ਵੀ ਸੂਟ ਡਿਜ਼ਾਇਨ ਕਰਾਉਣਾ ਉਹਦੀ ਫੋਟੋ ਮੈਨੂੰ ਵਟਸਐਪ 'ਤੇ ਸਕਰੀਨਸ਼ੋਟ ਪਾ ਦਿਆ ਕਰੋ, ਠੀਕ ਆ, ਦੈਨ ਮੈਂ ਤੁਹਾਨੂੰ ਪ੍ਰਾਈਜ਼ ਦੱਸ ਦਿਆ ਕਰੂੰਗੀ। ਜੇ ਤੁਹਾਨੂੰ ਸਹੀ ਲੱਗਦਾ ਤਾਂ ਪੇਮੈਂਟ ਆਪਣੀ ਐਡਵਾਂਸ ਹੁੰਦੀ ਆ, ਗੂਗਲ ਪੇ, ਫੋਨ ਪੇ, ਠੀਕ ਹੈ, ਬੈਂਕ ਟ੍ਰਾਂਸਫਰ, ਪੇਮੈਂਟ ਆਪਣੀ ਐਡਵਾਂਸ ਹੁੰਦੀ ਹੈ, ਦੈਨ ਤੁਹਾਡੇ ਨਾਪ 'ਤੇ ਰੈਡੀ ਹੋ ਕੇ ਫਿਰ ਤੁਹਾਡੇ ਐਡਰੈਸ 'ਤੇ ਆਪਾਂ ਸੂਟ ਆ ਜਿਹੜਾ ਉਹ ਡਿਸਪੈਚ ਕਰਦੇ ਹਾਂ ਜੀ। ਇਹ ਆਪਣਾ ਸਾਰਾ ਜਿਹੜਾ ਹੈਗਾ ਸਿਸਟਮ ਆ, ਤਾਂ ਤੁਹਾਨੂੰ ਅੱਜ ਵਾਲੇ ਸੂਟ ਆਪਣੇ ਵਧੀਆ ਪਸੰਦ ਆਏ ਹੋਣਗੇ ਤਾਂ ਕੱਲ੍ਹ ਨੂੰ ਹੋਰ ਨਵੇਂ ਡਿਜ਼ਾਇਨ ਤੁਹਾਡੇ ਕੋਲ ਲੈ ਕੇ ਆਉਣੀ ਆ, ਹੋਰ ਨਵੇਂ ਕਲਰ, ਕਿਉਂ ਕਿਉਂਕਿ ਵਿਆਹਾਂ ਦਾ ਸੀਜ਼ਨ ਆ ਗਿਆ, ਤਾਂ ਜਲਦੀ ਤੋਂ ਜਲਦੀ ਆਪਦੇ ਔਡਰ ਕੰਪਲੀਟ ਕਰੋ। ਇੱਕ ਸੂਟ ਨੂੰ ਬਈ 15 ਤੋਂ 25 ਦਿਨ ਲੱਗ ਜਾਂਦੇ ਆ ਰੈਡੀ ਹੋਣ ਨੂੰ, ਤਾਂ ਔਡਰ ਆ ਜਿਹੜਾ ਆਪਦਾ ਉਸ ਹਿਸਾਬ ਨਾਲ ਮੈਂ ਤੁਹਾਨੂੰ ਹੁਣੇ ਕਹਿਣੀ ਆ ਵੀ ਆਪਦਾ ਔਡਰ ਪਹਿਲਾਂ ਦਿਓ। ਜੇ ਤੁਹਾਡੇ ਫੰਕਸ਼ਨ ਆ ਨੈਕਸਟ ਮੰਥ ਫੰਕਸ਼ਨ ਆ ਜਿਵੇਂ, ਤਾਂ ਆਹ ਵਾਲੇ ਫੰਕਸ਼ਨ ਅਗਸਤ ਸਤੰਬਰ, ਸਤੰਬਰ ਦੇ ਵਿੱਚ ਫੰਕਸ਼ਨ ਆ ਤਾਂ ਅਗਸਤ ਦੇ ਵਿੱਚ ਔਡਰ ਦੇ ਦਿਓ, ਫਿਰ ਤੁਹਾਨੂੰ ਸਤੰਬਰ ਦੇ ਵਿੱਚ ਮਿਲੂਗਾ ਉਹ ਸੂਟ, ਠੀਕ ਹੈ, ਕਿਉਂਕਿ ਸੂਟਾਂ ਨੂੰ ਇੰਨਾ ਕੁ ਟਾਈਮ ਲੱਗ ਜਾਂਦਾ ਗਾ, ਸਟਿਚਿੰਗ ਹੋਣ ਨੂੰ ਹੀ 10 ਤੋਂ 15 ਦਿਨ ਲੱਗ ਜਾਂਦੇ ਆ, ਕੰਮ ਬਹੁਤ ਜ਼ਿਆਦਾ ਹੁੰਦਾ ਇਸ ਕਰਕੇ, ਤਾਂ ਟਾਈਮ ਉਸ ਹਿਸਾਬ ਨਾਲ ਦਿਆ ਕਰੋ ਆਪਾਂ ਨੂੰ, ਕਿਉਂਕਿ ਸੂਟ ਰੈਡੀ ਹੋਣ 'ਤੇ ਟਾਈਮ ਖੁੱਲ੍ਹਾ ਚਾਹੀਦਾ ਗਾ। ਅਤੇ ਬਾਕੀ ਰਹੀ ਗੱਲ ਇੱਕ ਜਿਹੜਾ ਹੈਗਾ ਵੀ ਜੇ ਫੋਰਨਰ, ਠੀਕ ਹੈ, ਬਾਹਰ ਸ਼ਿਪਿੰਗ ਕਰਾਉਣੀ ਆ ਤੁਸੀਂ ਕੈਨੇਡਾ, ਆਸਟ੍ਰੇਲੀਆ, UK, ਤਾਂ ਤੁਸੀਂ ਜਿਹੜਾ ਆਪਦਾ ਔਡਰ ਆ ਉਹ 40,000 ਤੱਕ ਰੱਖਿਆ ਕਰੋ। 40,000 ਤੱਕ ਜੇ ਤੁਸੀਂ ਆਪਦਾ ਔਡਰ ਰੱਖਦੇ ਹੋ ਤਾਂ ਤੁਹਾਡੀ ਜਿੰਨੀ ਵੀ ਸ਼ਿਪਿੰਗ ਹੋਊਗੀ, ਚਾਹੇ 10,000 ਦੀ ਹੋਵੇ ਚਾਹੇ 15,000 ਦੀ ਹੋਵੇ, ਜੇ ਤੁਸੀਂ 40,000 ਤੋਂ ਲੈ ਕੇ 50,000 ਦੇ ਵਿੱਚ ਵਿੱਚ ਮੈਨੂੰ ਔਡਰ ਦਿੰਦੇ ਹੋ ਤਾਂ ਤੁਹਾਡੀ ਸ਼ਿਪਿੰਗ ਆ ਜਿਹੜੀ ਉਹ ਮੈਂ ਫ੍ਰੀ ਕਰ ਦੂੰਗੀ, ਚਾਹੇ ਉਹ 10,000 ਦੀ ਹੋਵੇ ਚਾਹੇ ਉਹ 15,000 ਦੀ ਹੋਵੇ। ਇਹ ਸੀਗਾ ਜੀ ਆਪਣਾ ਅੱਜ ਦਾ ਬਲੌਗ, ਅਤੇ ਡੇਲੀ ਬਲੌਗ ਦੇਖਿਆ ਕਰੋ, ਸੋਹਣੇ ਸੋਹਣੇ ਸੂਟ ਦਿਖਾਇਆ ਕਰਾਂਗੇ, ਹੋਰ ਆਪਾਂ ਨਵੀਂ ਤੋਂ ਨਵੀਂ ਜਾਣਕਾਰੀ ਦਿੰਦੇ ਰਿਹਾ ਕਰਾਂਗੇ, ਠੀਕ ਹੈ ਜੀ। ਤਾਂ ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ ਨੈਕਸਟ ਜਾਣਕਾਰੀ ਦੇ ਨਾਲ। ਇਹ ਵਾਲਾ ਬਲੌਗ ਜ਼ਰੂਰ ਪਸੰਦ ਆਊਗਾ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਥੈਂਕ ਯੂ ਸੋ ਮੱਚ, ਬਾਏ ਬਾਏ।